परम सत्कार योग गुरु रूप गुरु संगत जी, दुनिया के कोने कोने विच वसदे गुरु नानक नाम लेवा गुरु संगतां नाल, अज जिहड़ा नवा साल आ रहा वा उहदे आगमन दीआं खुशियां लई विचार करन वास्ते तुहाडे सामने आया वा। आओ सारी गुरसंगत गुरु फतेह प्रवान करो। वाहेगुरु जी का खालसा, वाहेगुरु जी की फतेह। गुरु प्यारे, आप नूं पता ही है अज जिहड़ी साडी कौम है वह एक विशेष संघर्ष विच शामिल हुई भी है, क्योंकि जदों किसी मनुख की किरत दे उत्ते छापा पवे, किरतियां तो किरत दे हक खोहे जाण, किरतियां नूं किरत दा सही मुआवजा ना मिले, तो फिर जिहड़े सूरमे लोग हुंदे आ, सच्चे लोग हुंदे आ, धर्म नाल जुड़े लोग हुंदे आ, वह फिर सरकार सुती हुई सरकार नूं जगाउण वास्ते हमला मारदे आ। इसे तरह 2020 दे तकरीबन 9वें महीने तो संघर्ष चल रहा है। अज चढ़ते साल दियां 2021 दियां बरूहां ते असीं खड़े हैं, और जिते साडे मन दे विच दुनिया नूं सारे लोगों नूं असीं नवे साल की आगमन की मुबारक देिए, खुशियां पेश करिए, अरदास बेनती करिए भी सच्चे पातशाह नवा साल चढ़ती कला वाला होवे, खुशियां भरपूर होवे, हर मनुख को शरीरक तंदुरुस्ती मिले, परिवार में एकता थवाक होवे, किरत कमाई में वाधा होवे, संसारक सुखां दे नाल नाल गुरु चरणां की प्रीत नाम दान भाव भगती की बख्शिश होवे, ये असी नवे साल की कामना करते हैं। और नाल दी नाल जो किसान ते मजदूरां वल्लों संघर्ष विढ़िया होया, उहदे विच बड़े फखर दे नाल कह रहे हैं कि संघर्ष दुनिया दे विच इक नवेकला संघर्ष है, इस संघर्ष का बड़ा वड्डा इतिहास बनेगा, जिथे नाना प्रकार के लंगर लगे हुए है, शांति का प्रतीक है, एक दूजे की मदद कर रहे हैं, उत्थे अपने हकों लई आवाज़ दे रहे हैं। गुरु नानक पातशाह, गुरु मीरी पीरी दे मार्ग, गुरु हरगोबिंद साहब, दसवें गुरु धन धन श्री गुरु गोबिंद सिंह जी महाराज, सच्चे पातशाह ते दसां गुरुआं की आत्मक जोत शब्द गुरु धन धन साहब श्री गुरु ग्रंथ साहब महाराज, सच्चे पातशाह अगे अरदास बेनती करते हैं। गुरु जी, ये संघर्ष लड़द पंजाब दे योधिया ने, सूरवीर ने, नौजवानों ने, बजुर्गों ने, बच्चों ने अपने जीवन की अहूति भी इस संघर्ष में अर्पण करती, भाव तकरीबन 40 साढ़े नौजवान वीर बजुर्ग बच्चे इस संघर्ष में शहादत का जाम पी गए हैं, जिथे उन्हां दी कुरबानी नूं असीं सिर झुकाउंदे हां, सजदा करदे हां। उत्थे संघर्ष लड़ रहे किसान यूनियन दीआं समूह जथेबंदियां नूं बहुत सत्कार सहित चढ़दी कला दे नाल धन्नवाद करदे हैं, जिन्हां ने इस संघर्ष नूं बहुत ही मर्यादा सहित गुरु पातशाह दे मिशन नूं समर्पित होंदे आ, सरबत दे भले लई एक पिता एक सकेहा मुबारक दा पक्का संदेश मन के सारी कैनात इकट्ठी होकर असीं संघर्ष कर रहे हैं। तो गुरुआं अगे यही अरदास बेनती है, सच्चे पातशाह संघर्ष नूं चढ़दी कला बख्शो, सुख शांति बख्शो, तो उहदे विच शामिल सारे सिंघां नूं शरीरक तंदुरुस्तियां बख्शो, तो साडे इस देश दे राजां नूं समत दिओ, तां कि उह आउण वाले समें नूं बाच के साडे हक देण, किसानां नूं उन्हां दी सही उपज कीमत मिले, मजदूर नूं उहदा हक मिले, दुकानदार नूं अपना हक मिले, व्यापारी आपदी कमाई करे, पर मजदूर ते किसान जो लड़ाई लड़ रहा वा इह संघर्ष कर रहे हैं, ते आउण वाला साल सानूं इह खुशियां लै के आवे, चढ़दी कला दे असीं जयकारे गूंजदे पंजाब वल कूच करिए, सारी दुनिया दे विच गुरु नानक पातशाह
ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਮ ਦੀਆਂ ਜੈ ਜੈਕਾਰਾਂ ਹੋਣ, ਕਿਉਂਕਿ ਉਹਨਾਂ ਦੇ ਪਿਆਰੇ ਸਿੱਖ ਗੁਰੂ ਦਾ ਸਾਰਾ ਪਰਿਵਾਰ ਕਿਰਤੀ ਲੋਕ ਜੋ ਸਾਨੂੰ ਗੁਰੂਆਂ ਨੇ ਸਾਰੀ ਮਰਜ਼ਾਦਾ ਦਿੱਤੀ ਹੈ, ਕਿਰਤ ਕਰਨਾ, ਵੰਡ ਛਕਣਾ, ਨਾਮ ਜਪਣਾ, ਔਰ ਜਦੋਂ ਅਰਦਾਸ ਕਰਨੀ ਸਰਬੱਤ ਦੇ ਭਲੇ ਲਈ ਬੇਨਤੀ ਕਰਨੀ, ਸੋ ਇਸੇ ਲਈ ਅਸੀਂ ਆਪਣੇ ਹੱਕਾਂ ਦੀ ਮੰਗ ਦੇ ਨਾਲ ਨਾਲ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ। ਸਾਰੀ ਕਾਇਨਾਤ, ਸਾਰਾ ਸੰਸਾਰ, ਸਾਰੀ ਦੁਨੀਆ ਸੁਖੀ ਵਸੇ, ਸੁੱਖ ਸ਼ਾਂਤੀ ਦੇ ਨਾਲ ਰਹੀਏ, ਚੜ੍ਹਦੀ ਕਲਾ ਦੇ ਵਿੱਚ ਰਹੀਏ, ਤੇ ਔਰ ਇਸ ਸਮੇਂ ਇਸ ਜਾ ਰਹੇ ਵਕਤ ਨੂੰ ਅੱਗੇ ਲੈਂਦੇ ਹਾਂ, ਕਿਉਂਕਿ ਅੱਜ ਦਾ ਦਿਨ ਇਹ ਸਾਲ ਸਮਾਪਤੀ ਵੱਲ ਜਾ ਰਿਹਾ, ਆਉਣ ਵਾਲੇ ਸਮੇਂ ਦੀਆਂ ਅਸੀਂ ਉਡੀਕਾਂ ਕਰ ਰਹੇ ਹਾਂ। ਉੱਥੇ ਫਿਰ ਇੱਕ ਵਾਰੀ ਮੋਦੀ ਸਰਕਾਰ ਨੂੰ ਇਹ ਅਪੀਲ ਹੈ ਵੀ ਵੇਖੋ, ਤੁਹਾਡੇ ਦੇਸ਼ ਦਾ ਨਾਮ ਚਮਕਾਉਣ ਵਾਲੇ, ਸਾਰੇ ਸੰਸਾਰ ਦਾ ਪੇਟ ਭਰਨ ਵਾਲਾ ਅੰਨਦਾਤਾ ਔਰ ਮਜ਼ਦੂਰ ਤੇ ਕਿਸਾਨ ਅੱਜ ਤੁਹਾਡੇ ਹੀ ਰਾਜਧਾਨੀਆਂ ਦੇ ਬਰੂਹਾਂ ਤੇ ਦਸਖਤ ਦੇ ਰਿਹਾ, ਤੇ ਤੁਸੀਂ ਦੂਰ ਦੂਰ ਫਿਰ ਕੇ ਤਾਂ ਅਪੀਲਾਂ ਦਲੀਲਾਂ ਕਰ ਰਹੇ ਹੋ, ਤੇ ਤੁਹਾਡਾ ਹੱਕ ਬਣਦਾ ਜਿਹੜੇ ਕਿਸਾਨ ਦਿੱਲੀ ਦੇ ਵਿੱਚ ਸੰਘਰਸ਼ ਕਰ ਰਹੇ ਉਹਨਾਂ ਨੂੰ ਮਿਲੋ, ਉਹਨਾਂ ਦੀਆਂ ਸਾਰੀਆਂ ਮੰਗਾਂ ਧਿਆਨ ਨਾਲ ਸੁਣੋ ਤੇ ਸਾਰੀਆਂ ਦੀ ਸਾਰੀਆਂ ਨੂੰ ਪੂਰਾ ਕਰੋ ਤਾਂ ਕਿ ਆਉਣ ਵਾਲਾ ਸਾਲ ਸਾਡੇ ਸਾਰਿਆਂ ਲਈ ਮੁਬਾਰਕ ਹੋਵੇ। ਸੋ ਇਸ ਲਈ ਮੈਂ ਦੁਨੀਆਂ ਦੇ ਕੋਨੇ ਕੋਨੇ ਵਿੱਚ ਵਸਦੀਆਂ ਸੰਗਤਾਂ ਨੂੰ, ਸਾਰੇ ਸੰਸਾਰਕ ਲੋਕਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ, ਧੀਆਂ ਨੂੰ, ਪੁੱਤਾਂ ਨੂੰ, ਸਾਰੇ ਸੰਸਾਰ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ, ਤੇ ਇਸ ਸਾਲ ਨੂੰ ਅਲਵਿਦਾ ਕਹਿੰਦੇ ਹਾਂ। ਆਉਣ ਵਾਲੇ ਸਮਾਂ ਚੜ੍ਹਦੀ ਕਲਾ ਵਾਲਾ ਹੋਵੇ, ਖੁਸ਼ੀਆਂ ਵਾਲਾ ਹੋਵੇ, ਔਰ ਗੁਰੂ ਮਹਾਰਾਜ ਕਿਰਪਾ ਕਰਨ ਸਾਡਾ ਸੰਘਰਸ਼ ਫਤਿਹ ਹੋਵੇ ਤੇ ਚੜ੍ਹਦੀ ਕਲਾ ਨਾਲ ਫਤਿਹ ਹੋਵੇ। ਆਓ ਇਸ ਸੰਘਰਸ਼ ਦੀ, ਕਿਸਾਨ ਮੋਰਚੇ ਦੇ ਮਜ਼ਦੂਰ ਨੇ ਜਿਹੜਾ ਇਹ ਸੰਘਰਸ਼ ਮੋਰਚਾ ਲਾਇਆ ਉਹਦੀ ਚੜ੍ਹਦੀ ਕਲਾ ਦੀ ਕਾਮਨਾ ਕਰਦੇ ਹਾਂ। ਜਿੱਥੇ ਵੀ ਤੁਸੀਂ ਬੈਠੇ ਹੋ, ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾ ਰਹੀ ਹੈ, ਤੇ ਇਸ ਜਕਾਰੇ ਦੇ ਵਿੱਚ ਸ਼ਾਮਿਲ ਹੋ ਕੇ ਇਸ ਸੰਘਰਸ਼ ਨੂੰ ਆਪਣਾ ਸਮਰਥਨ ਦਿਓਗੇ, ਸਾਥ ਦਿਓਗੇ, ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਇਸ ਸੰਘਰਸ਼ ਵਿੱਚ ਸਾਨੂੰ ਸਾਰਿਆਂ ਨੂੰ ਸ਼ਾਮਿਲ ਹੋਣਾ ਚਾਹੀਦਾ। ਮਨ ਕਰਕੇ, ਧਨ ਕਰਕੇ, ਧਨ ਕਰਕੇ ਇਹਨਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ। ਮਨ ਕਰਕੇ ਮਤਲਬ ਹੈ ਵੀ ਹਰ ਬੰਦੇ ਦੇ ਪ੍ਰਚਾਰ ਕਰੋ, ਧਨ ਕਰਕੇ ਮਤਲਬ ਇਹਦੇ ਵਿੱਚ ਸ਼ਾਮਿਲ ਹੋਵੋ, ਧਨ ਕਰਕੇ ਆਪਾਂ ਆਰਥਿਕ ਤੌਰ 'ਤੇ ਇਸ ਸੰਘਰਸ਼ ਦੀ ਸਹਾਇਤਾ ਕਰੀਏ, ਤੇ ਆਓ ਇਹਦੇ ਵਿੱਚ ਸ਼ਾਮਿਲ ਹੋਣ ਲਈ ਆਪਾਂ ਇੱਕ ਜਕਾਰੇ ਦੇ ਨਾਲ ਇਹਦੇ ਵਿੱਚ ਹਾਜ਼ਰੀਆਂ ਲਾਈਏ। ਬੋਲੇ ਸੋਨਿਹਾਲ, ਸਤਿ ਸ੍ਰੀ ਅਕਾਲ। ਗੁਰੂ ਅੱਗੇ ਅਰਦਾਸ, ਖੁਸ਼ੀ ਵਸੋ, ਚੜ੍ਹਦੀ ਕਲਾ ਵਿੱਚ ਰਹੋ, ਆਨੰਦ ਮਾਣੋ, ਗੁਰੂ ਮਹਾਰਾਜ ਤੁਹਾਡੇ ਸਿਰ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖੇ। ਸੰਘਰਸ਼ ਚੜ੍ਹਦੀ ਕਲਾ ਦੇ ਵਿੱਚ ਜਾਵੇ ਤੇ ਅਸੀਂ ਆਪਣੇ ਹੱਕ ਹਕੂਕ ਲੈ ਕੇ ਆਪਣੇ ਇਸ ਪੰਜਾਬ, ਆਪਣੇ ਵਤਨ ਨੂੰ ਪਰਤੀਏ, ਭਾਰ ਆਪਣੇ ਘਰਾਂ ਨੂੰ ਪਰਤੀਏ, ਆਪਣੇ ਪਰਿਵਾਰ ਵਿੱਚ ਆਈਏ, ਤੇ ਗੁਰੂ ਮਹਾਰਾਜ ਦੀਆਂ ਬਖਸ਼ਿਸ਼ਾਂ, ਕਿਰਪਾ, ਰਹਿਮਤਾਂ ਤੁਹਾਡੇ ਨਾਲ ਬਣੀਆਂ ਰਹਿਣ। ਦਾਸ ਜਗਜੀਤ ਸਿੰਘ ਲੋਪੋ, ਦਰਬਾਰ ਸੰਪਰਦਾਏ ਸੰਤ ਆਸ਼ਰਮ ਲੋਪੋ ਸਾਹਿਬ ਤੋਂ ਫਿਰ ਇੱਕ ਵਾਰ ਆਪ ਸੰਗਤਾਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਇਸ ਮਜ਼ਦੂਰ ਤੇ ਕਿਸਾਨ ਦੇ ਸੰਘਰਸ਼ ਵਿੱਚ ਆਪ ਸ਼ਾਮਿਲ ਹੈ, ਸਾਰਾ ਪਰਿਵਾਰ, ਸਾਰੀਆਂ ਸੰਗਤਾਂ, ਸਾਰਾ ਦੇਸ਼ ਇਹਦੇ ਵਿੱਚ ਸ਼ਾਮਿਲ ਹੈ, ਤੇ ਚੜ੍ਹਦੀ ਕਲਾ ਲਈ ਅਰਦਾਸ ਕਰਦੇ ਹਾਂ ਤੇ ਨਾਲ ਬੇਨਤੀ ਕਰਦੇ ਹਾਂ, ਕਿਉਂਕਿ ਆਪਣੇ ਕਾਰਜ ਵੀ ਚੱਲ ਰਹੇ ਨੇ। ਜਿਹੜੀਆਂ ਸੰਗਤਾਂ ਦਿੱਲੀ ਵੱਲ ਸੰਘਰਸ਼ ਵਿੱਚ ਸ਼ਾਮਿਲ ਹੋਣ ਜਾ ਰਹੀਆਂ, ਉਹਨਾਂ ਸੰਗਤਾਂ ਵਾਸਤੇ, ਉਹਨਾਂ ਸੰਘਰਸ਼ੀ ਮਿਹਨਤੀ ਕਾਮਿਆਂ ਲਈ, ਤੇ ਦਰਬਾਰ ਸੰਪਰਦਾਏ ਲੋਪੋ ਸਾਹਿਬ ਵੱਲੋਂ ਅੰਬਾਲੇ ਤੋਂ 21 ਕਿਲੋਮੀਟਰ ਅੱਗੇ ਮੋਹਰਾ ਪਿੰਡ ਵਿਖੇ ਲੰਗਰ ਲੱਗੇ ਹੋਏ ਆ। ਸਾਰੀਆਂ ਸੰਗਤਾਂ ਨੇ ਚਾਹ ਭੋਜਨ ਛੱਕ ਕੇ ਜਾਣਾ ਤੇ ਇਸ ਸੰਘਰਸ਼ ਵਿੱਚ ਸ਼ਾਮਿਲ ਹੋਣਾ। ਆਉਂਦੇ ਜਾਂਦੇ ਚਾਹ ਭੋਜਨ ਪਾਣੀ ਛੱਕ ਕੇ ਜਾਇਓ, ਤੁਹਾਡਾ ਆਪਣਾ ਲੰਗਰ ਹੈ। ਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀਆਂ ਕਲਾ ਬਖਸ਼ੇ, ਖੁਸ਼ੀਆਂ ਬਖਸ਼ਣ। ਨਾਨਕ ਨਾਮ, ਚੜ੍ਹਦੀ ਕਲਾ ਤੇਰੇ ਭਾਣੇ, ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।